सब तेरी बड़ियाई, कोई ना संत की निंदा नाल का बहर बहर अवतार आप रबी रूहे के बैठे हो महापुरखा की संगत करते हो आप जिथे संगत का असर है गुरबाणी का असर है उथे एक जिवें आप कह सकते हैं कि किरणा जी भी वखरिया जी जिदा महसूस होंदिया हैं वखरा जा कुछ महसूस होंदा है। पातशाह कृपा करे साड़ी भी हाजरी गुरु के चरणों में संगत के चरणों में लग जाए। आप सारे ही गुरबाणी नाल जुड़े हुए हो पातशाह दे नाल प्यार करते हो बेनती हाथ जोड़ के मेरिया धियां मेरिया भैणां मेरे वीरां नूं सारे रल मिल के गायन करिए। सारे रल मिल के ये नहीं कि भाई कीर्तनी ने कीर्तन करना है तो चलो ठीक है नहीं आप सारे ही महाराज जी के सेवक हाँ ये नहीं कि एक दी हाजरी लगे तो बाकी चुप करके बैठा रहे ये भी नहीं है। जिन्होंने कोई शब्द कंठ है वो नाल गायन कर जिन्होंने नहीं कंठ वो भाई बेनती है कि महाराज ने सुनने का भी बड़ा महत्व दिता है। महाराज कहते सुनते पुनीत कहते पवित्र सुनते पुनीत कहते पवित्र तीन बारी पवित्र बोली ना पवित्र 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 एक पुनीत बनता है जिन्ना फल जिदा कह दिए कि एक गाने वाले फल है तीन सुनने वाले भी फल है। आप संगत इतने संगति रूप में सुन ही रहे हो तो आप जी को उतना ही फल उसको ज्यादा ही फल मिलना है। सो और बेनती है सारे रल मिल के गायन करिए महापुरखा की संगत जो आप करते हो सिर्फ उसके नाम की गल होती है सिर्फ उसके बाणी की गल होती है सिमरन भजन की गल होती है जीवन की गल होती है उन्होंने प्रथा या शब्द पढ़ना है नाम बिना नहीं जीविया जाए। पातशाह कृपा करे सारे की हाजिरी लग जाए कोई भी रस्मा रांझी ना रहे सारे रल मिल के गायन करिए। नाम बिना नहीं जीवया नाम बिना नहीं जीवया गुरमुख हर पाए
Divaya
ਸੁਭਾਵਕ ਹੈ, ਕਈ ਦੱਸ ਦਿੰਦੇ ਆ, ਕਈ ਨਹੀਂ ਦੱਸਦੇ, ਹਨਾ।
ਵਕਾਰ ਜਿਹੜੇ ਆ ਇਹ ਜ਼ਰੂਰ ਸਾਨੂੰ ਹਟਾਉਂਦੇ ਹਨ, ਸਾਡਾ ਜਿਹੜਾ ਜਿਹਨੂੰ ਕਹਿ ਦਈਏ ਕਿ ਇਕਾਗਰਤਾ ਨੂੰ ਭੰਗ ਕਰਦੇ ਹਨ। ਇਹ ਸੰਗਤ ਵਿੱਚ ਜੇ ਸਾਰਿਆਂ ਦੀ ਆਪਾਂ ਅਰਦਾਸ ਰਲ ਮਿਲ ਕੇ ਕਰੀਏ ਤੇ ਇਹ ਸਖੈਰ ਤਰੀਕਾ ਹੈ ਇਹ ਸਾਡੇ ਤੋਂ ਦੂਰ ਕਰਨ ਦਾ। ਸਾਰੇ ਰਲ ਮਿਲ ਕੇ ਆਪਾਂ ਗਾਇਨ ਕਰੀਏ ਸਾਰੇ, ਕਾਮ ਕ੍ਰੋਧ ਲੋਭ ਝੂਠ ਨਿੰਦਾ ਇੰਤਿਆਬ ਛਡਾਓ। ਪਾਤਸ਼ਾਹ ਕਿਰਪਾ ਕਰੇ ਸਾਰਿਆਂ ਦੀ ਹਾਜ਼ਰੀ ਲੱਗ ਜਾਵੇ, ਸਾਰਿਆਂ ਦੀ ਹਾਜ਼ਰੀ ਲੱਗੇ। ਜਿਹਨਾਂ ਨੂੰ ਸ਼ਬਦ ਕੰਠ ਹੈ ਉਹ ਨਾਲ ਨਾਲ ਗਾਇਨ ਕਰਨ। ਵੈਸੇ ਅੱਜ ਕੱਲ੍ਹ ਤਾਂ ਫੋਨ ਦੇ ਵਿੱਚ ਐਪਸ ਹੈ ਜਿਹੜਾ ਆਪਾਂ ਸਾਰੇ ਸ਼ਬਦ ਪੜ੍ਹ ਸਕਦੇ ਹਾਂ। ਸਾਰਿਆਂ ਨੇ ਆਪਾਂ ਰਲ ਮਿਲ ਕੇ ਗਾਇਨ ਕਰਨਾ ਹੈ। ਬੜਾ ਆਨੰਦ ਬਣਿਆ ਹੈ, ਆਪ ਸੰਗਤ ਦਾ ਤਹਿ ਦਿਲੋਂ ਧੰਨਵਾਦ ਹੈ, ਤਹਿ ਦਿਲੋਂ ਧੰਨਵਾਦ ਹੈ ਆਪ ਸੰਗਤ ਨੇ, ਜਿਹੜੀ ਗੁਰੂ ਪਿਆਰੀ ਸੰਗਤ ਹੈ। ਕੁਝ ਵੱਖਰਾ ਜਿਹਾ ਜਦੋਂ ਕਹਿ ਦਈਏ ਨਾ, ਜਦੋਂ ਕੁਝ ਬਾਡੀ ਨੂੰ ਕੁਝ ਵੱਖਰਾ ਜਿਹਾ ਮਿਲਦਾ ਹੈ, ਇੱਕ ਹੁੰਦੀ ਹੈ ਐਨਰਜੀ ਹੁੰਦੀ ਹੈ ਕਿ ਇਹ ਆਪਾਂ ਦੋ ਪ੍ਰਸ਼ਾਦੇ ਛਕਦੇ ਹਾਂ ਕਿ ਆਪਾਂ ਨੂੰ ਪਤਾ ਕਿੰਨੀ ਐਨਰਜੀ ਰੋਜ਼ ਮਿਲਣੀ ਹੈ। ਤੇ ਜਦੋਂ ਆਪਾਂ ਛਕੀਏ ਇੱਕ ਵੀ ਨਾ ਪ੍ਰਸ਼ਾਦਾ ਤੇ 10 ਪ੍ਰਸ਼ਾਦੇ ਜਿੰਨੀ ਐਨਰਜੀ ਮਿਲ ਜਾਵੇ ਨਾ, ਉਦੋਂ ਕੁਝ ਵੱਖਰਾ ਬਿਆਨ ਨਹੀਂ ਕੀਤਾ ਜਾਂਦਾ। ਇਹ ਅੱਜ ਉਹ ਐਨਰਜੀ ਮਿਲੀ ਹੈ, ਛਕਿਆ ਕੁਝ ਵੀ ਨਹੀਂ ਹੈ ਪਰ ਐਨਰਜੀ ਬਹੁਤ ਜ਼ਿਆਦਾ ਮਿਲ ਗਈ ਹੈ। ਆਪ ਸੰਗਤ ਦਾ ਧੰਨਵਾਦ ਹੈ। ਕਈ ਵਾਰ ਤੁਹਾਨੂੰ ਕਹੀਏ ਕਿ ਇੱਕ ਮੁੱਖ ਦੇ ਨਾਲ ਬਿਆਨ ਕਰ ਦਈਏ, ਇਹ ਗਲਤ ਹੈ, ਗਲਤ ਹੈ। ਜੇ ਹੁਣ ਤੁਸੀਂ ਮੈਨੂੰ ਪੁੱਛੋ, ਮੈਂ ਗੂੰਗਾ ਹਾਂ ਤੇ ਮੈਨੂੰ ਪੁੱਛੋ ਕਿ ਤੁਸੀਂ ਮੈਨੂੰ ਮਠਿਆਈ ਖਵਾ ਦਿੱਤੀ, ਉਹਦਾ ਸਵਾਦ ਕੀ ਹੈ, ਤੇ ਮੇਰੀ ਇੰਨੀ ਔਕਾਤ ਨਹੀਂ, ਹੈਸੀਅਤ ਨਹੀਂ ਹੈ ਕਿ ਮੈਂ ਉਹਦਾ ਸਵਾਦ ਦੱਸ ਦੇਵਾਂ। ਇਤਨਾ ਆਨੰਦ ਆ ਰਿਹਾ ਹੈ, ਮੈਂ ਮੇਰਾ ਸਿਜਲਾ ਹੈ, ਮੇਰਾ ਸਿਰ ਝੁਕਦਾ ਹੈ। ਜਿਹਨਾਂ ਵੀਰਾਂ ਨੇ ਆਪ ਜੀ ਦੇ ਦਰਸ਼ਨ ਕਰਵਾਏ ਹਨ ਉਹਨਾਂ ਦੇ ਅੱਗੇ ਵੀ ਸਿਰ ਝੁਕਦਾ ਹੈ। ਆਓ ਸਾਰੇ ਰਲ ਮਿਲ ਕੇ ਗਾਇਨ ਕਰੀਏ, ਕਾਮ ਕ੍ਰੋਧ ਲੋਭ ਝੂਠ ਨਿੰਦਾ ਇੰਤੇ ਆਪ ਛਡਾਵੋ, ਇਹ ਪੀਤਰ ਤੇ ਇਨ ਫੁਲਾਰੋ ਆਪਣ ਨਿਕ ਬੁਲਾਵੋ। ਆਓ ਸਾਰੇ ਰਲ ਮਿਲ ਕੇ ਗਾਇਨ ਕਰੀਏ, ਕਾਮ ਕ੍ਰੋਧ ਲੋਭ ਝੂਠ ਨਿੰਦਾ ਇੰਤੇ ਆਪ ਛਡਾਵੋ। ਸਾਰੇ ਸਾਰੇ ਰਲ ਮਿਲ ਕੇ
Oh,
Tar le baap bithla
Oh,
बेनती है जेडे अपने पुरखियां नूं भुल जांदे हन जेड़ी कौम अपने पुरखियां नूं भुलदी है उहदा कदे भी भला नहीं हुंदा उह कदे भी उह जेड़ी कौम है उह अगे नहीं जांदी जिन्हां ने जिवें कि कह दईए जदों साडे प्यो दी पग नूं कोई हत्थ पाउंदा है ना जी कई बार असीं सोचदे हां कि भाई इह किहड़ियां गल्लां करन लग जांदा है जदों साडे प्यो दी पग नूं कोई हत्थ पावे ते पुत सामणे खड़ा होवे पोत चुप करके खड़ जाए तो ए जलीलता कोई नहीं है माफ करो इस तो वड्डी कोई जलीलता नहीं है कि जे प्यो पुत खड़ा हो प्यो कोई पग न हाथ पा जाए तो असं की नहीं असं तो कुछ कहना नहीं जी ये तो कोई गल नहीं जी हाथ जोड़ लो पातशाह ने लिखा कि हाथ जोड़ लो कोई गल नहीं गुरु नानक पातशाह ने लिखा महाराज ने यही लिखा कि जो तो प्रेम खेलन का चाहो सिर तर तली गली मेरी आओ इत मार्ग पैर तरी जाए सिर दी जय कार ना की जाए ये भी पातशाह ने लिखा जे नहीं लिखा तो फिर तुसी जे मानते हो जे पातशाह की बाणी मानते हो जिसे महाराज ने बैराग लिखा है उत्थे शस्त्र भी चुकना सानू दस्सिया है जिन्होंने साडे दरबार साहब ते हमले किए जिन्होंने साडे अकाल तख्त नूं टह टहरी किया एक मेरी बेनती हथ जोड़ के है जिन्हों के मन में भुलेखे हैं जिन्हों के मन में मैं सब ना ज्यादा दुख उदों हुंदा है जदों साडे अपने अपने भरा अपने वीर अपने सिख
ਜਦੋਂ ਸਾਡੇ ਮਹਾਂਪੁਰਖਾਂ ਨੂੰ ਨਿੰਦਦੇ ਹਾਂ, ਜਦੋਂ ਆਪਣੇ ਨਿੰਦਦੇ ਹਾਂ ਨਾ, ਉਦੋਂ ਜ਼ਿਆਦਾ ਦੁੱਖ ਹੁੰਦਾ। ਕਿਸੇ ਦੀ ਹੈਸੀਅਤ ਨਹੀਂ ਹੈ, ਕਿਸੇ ਦੀ ਹੈਸੀਅਤ ਨਹੀਂ ਮੇਰੇ ਘਰ 'ਤੇ ਕੋਈ ਹੱਥ ਪਾ ਜਾਵੇ, ਮੇਰੇ ਘਰ 'ਤੇ ਕੋਈ ਉਂਗਲ ਕਰ ਜਾਵੇ। ਜਦੋਂ ਵੀ ਸਾਡਾ ਰਾਜ ਗਿਆ ਹੈ, ਆਪਣੀਆਂ ਦੀ ਗਦਾਰੀਆਂ ਕਰਕੇ ਗਿਆ ਹੈ। ਜਦੋਂ ਵੀ ਅਸੀਂ ਖਤਮ ਹੋਏ ਹਾਂ, ਆਪਣੀਆਂ ਗਦਾਰੀਆਂ ਕਰਕੇ। ਕੋਈ ਦੂਜੇ ਦੀ ਹੈਸੀਅਤ ਨਹੀਂ ਹੈ, ਕਿਸੇ ਦੀ ਵੀ ਨਹੀਂ ਹੈਸੀਅਤ ਹੈ ਕਿ ਸਾਡੇ ਘਰ ਵਿੱਚ ਆ ਕੇ ਦੂਜਾ ਕੋਈ ਪਾੜ ਪਾ ਜਾਵੇ, ਕਿਸੇ ਹੈਸੀਅਤ। ਅਸੀਂ ਆਪ ਹੀ ਖਤਮ ਹੋ ਰਹੇ ਹਾਂ। ਬੇਨਤੀ ਇਹ ਹੈ, ਜਿਨ੍ਹਾਂ ਨੂੰ ਮਨ ਦੇ ਵਿੱਚ ਭੁਲੇਖੇ ਹਨ, ਜਿਨ੍ਹਾਂ ਦੇ ਮਨ ਵਿੱਚ ਹੈ ਕਿ ਇਹ ਤਾਂ ਜੀ ਉਹਨਾਂ ਦੀਆਂ ਗੱਲਾਂ ਕਰਕੇ ਜੀ ਅਕਾਲ ਤਖ਼ਤ ਸਾਹਿਬ ਅਤੇ ਦਰਬਾਰ ਸਾਹਿਬ 'ਤੇ ਹਮਲੇ ਹੋਏ ਸਨ, ਇਹ ਭੁਲੇਖਾ ਹੈ। ਪੜ੍ਹਿਆ ਤੁਸੀਂ ਆਪ ਭੁਲੇਖਾ ਜਾਣਦੇ ਹੋ, ਸਾਡੇ ਪਿਤਾ ਜੀ ਬੈਠੇ ਹਨ ਜਿਨ੍ਹਾਂ ਨੇ ਸੰਗਤ ਵੀ ਕੀਤੀ ਹੈ, ਜਿਨ੍ਹਾਂ ਨੇ ਸਾਰਾ ਕੁਝ ਹੰਢਾਇਆ ਵੀ ਹੈ। ਇਹ ਆਪਣੇ ਪੁਰਖਿਆਂ ਜਿੱਥੇ ਅਸੀਂ ਸਿਮਰਨ ਕਰਨਾ ਹੈ, ਜਿੱਥੇ ਅਸੀਂ ਸੰਤ ਬਣਨਾ, ਅਤੇ ਉੱਥੇ ਸਿਪਾਹੀ ਵੀ ਮਹਾਰਾਜ ਨੇ ਆਪ ਕਿਹਾ ਕਿ ਸਿਪਾਹੀ ਵੀ ਬਣਨਾ। ਸੋ ਬੇਨਤੀ ਹੈ, ਉਹਨਾਂ ਦੀ ਯਾਦ ਵਿੱਚ ਅਸੀਂ ਇੱਕ ਸ਼ਬਦ, ਜੋ ਪ੍ਰੇਮ ਖੇਲਣ ਕਾ ਚਾਹੋ, ਸਿਰ ਤਰ ਤਲੀ ਗਲੀ ਮੇਰੀ ਆਓ, ਇੱਕ ਮਾਰਗ ਪੈਰ ਤਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਮਹਾਰਾਜ ਨੇ ਲਿਖਿਆ, ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨਾ ਕਾਓ, ਖੇਤ ਜੋ ਮਾਂ ਦੇ ਸੁਰਮਾ ਅਬ ਜੀ ਜੋ ਵੀਰ। ਇਹ ਵੀ ਲਿਖਿਆ ਹੈ, ਮੋਹੇ ਮਰਨੇ ਕਾ ਚਾਹੋ ਹੈ, ਮਰੋ ਤਾਂ ਹਰ ਕੇ ਦੁਆਰ, ਮਤ ਹਰ ਪੁੱਛੇ ਕੌਣ ਹੈ, ਪਰ ਹਮਾਰੇ ਬਾਹਰ। ਇਹ ਮਹਾਰਾਜ ਦੀ ਗੁਰਬਾਣੀ ਵਿੱਚ ਲਿਖਿਆ ਹੈ। ਇਹ ਕੋਈ ਆਪਾਂ ਬਾਹਰੋਂ ਗੱਲ ਨਹੀਂ ਕਰ ਰਹੇ ਕਿ ਇਹ ਤਾਂ ਗੁਰਬਾਣੀ ਹੈ, ਇਹ ਤਾਂ ਕੋਈ ਮਹਾਂਪੁਰਖਾਂ ਨੂੰ ਵੀ ਕਿਸੇ ਨੇ ਕਿਹਾ ਸੀ ਨਾ। ਮਹਾਂਪੁਰਖੋ, ਤੁਸੀਂ ਮਹਾਂਪੁਰਖ ਫਿਰੋਜ਼ਪੁਰ ਕਿਤੇ ਕਥਾ ਕਰਨ ਗਏ, ਵਿਚਾਰ ਕਰਨ ਗਏ, ਤੇ ਸੁਭਾਵਿਕ ਸੀ, ਉਹ ਸਮਾਂ ਸੀ 83-84 ਤੋਂ 82 ਤੋਂ ਲੈ ਕੇ 78 ਤੋਂ ਬਾਅਦ ਜਿਹੜੀ ਗੱਲਬਾਤ ਸੀ। ਅਸੀਂ 78 ਦੇ ਵਿੱਚ ਵੀ ਸਾਨੂੰ ਪਤਾ ਹੈ ਅਸੀਂ ਕੀ ਹੋਇਆ, ਉਸ ਤੋਂ ਬਾਅਦ 84 ਤੱਕ ਸਾਨੂੰ ਪਤਾ ਹੈ ਕੀ ਹੁੰਦਾ ਰਿਹਾ। ਚਲੋ 95 ਤੱਕ ਇਹ ਸਾਰਾ ਕੁਝ ਚੱਲਦਾ ਰਿਹਾ, ਅੱਜ ਵੀ ਚੱਲ ਰਿਹਾ ਹੈ, ਪਰ ਅੱਜ ਸਾਨੂੰ ਪਤਾ ਨਹੀਂ ਲੱਗ ਰਿਹਾ ਸੀ, ਆਪਦੀਆਂ ਅੱਖਾਂ ਨੂੰ ਮੀਟ ਲਿਆ ਹੈ, ਸਾਡਾ ਜਿਹੜਾ ਮਾਇੰਡ ਹੈ ਉਹ ਖਤਮ ਹੋ ਚੁੱਕਿਆ ਹੈ। ਤੇ ਮਹਾਂਪੁਰਖ ਕਿਤੇ ਕਥਾ ਵਿਚਾਰਾ ਕਰਨ ਗਏ, ਤੇ ਸੰਗਤ ਵਿੱਚ ਪ੍ਰਬੰਧਕ ਕਹਿੰਦੇ ਕਿ ਮਹਾਂਪੁਰਖੋ, ਇਹ ਸਮਾਂ ਜਾਣਾ, ਤੁਸੀਂ ਗਰਮ ਜੀ ਕਥਾ ਨਾ ਕਰਿਓ। ਵੈਸੇ ਸੁਣਿਆ ਹੋਣਾ ਸਾਰਾ ਆਪ ਜੀ ਨੇ, ਭਾਈ ਜਗਵੀਰ ਸਿੰਘ ਨੇ ਦੱਸਿਆ ਸੀ, ਮੈਂ ਵੀਡੀਓ ਵੀ ਸ਼ੇਅਰ ਕੀਤੀ ਸੀ ਕਿ ਗਰਮ ਜੀ ਕਥਾ ਨਾ ਕਰਿਓ। ਮਹਾਂਪੁਰਖੋ ਕਹਿੰਦੇ ਠੀਕ ਹੈ, ਕਹਿੰਦੇ ਠੀਕ ਹੈ, ਜਿਵੇਂ ਆਪ ਜੀ ਦਾ ਹੁਕਮ ਹੈ, ਤੁਸੀਂ ਦੱਸ ਦਿਓ ਕਿਹੜੀ ਕਥਾ ਕਰੀਏ, ਇਹ ਠੰਡਾ ਜਿਹਾ ਪ੍ਰਚਾਰ ਕਰੋ, ਠੰਡਾ ਜਿਹਾ। ਕਹਿੰਦੇ ਠੰਡਾ ਜਿਹਾ ਪ੍ਰਚਾਰ ਦੱਸ ਦਿਓ, ਕਿਹਦਾ ਕਰੀਏ, ਗੁਰੂ ਨਾਨਕ ਪਾਤਸ਼ਾਹ ਦਾ ਕਰ ਦੋ। ਤੇ ਫਿਰ ਉਹੀ ਸ਼ਬਦ ਆ ਗਿਆ, ਜਦੋਂ ਪ੍ਰੇਮ ਖੇਲਣ ਕਾ ਚਾਹੋ ਗੁਰੂ ਨਾਨਕ ਪਾਤਸ਼ਾਹ ਦਾ, ਤੁਸੀਂ ਐਂ ਕਰੋ ਭਗਤ ਬਾਣੀ ਚ ਕਰ ਦੋ। ਜੇ ਭਗਤ ਬਾਣੀ ਦਾ ਕਰਨਾ ਤਾਂ ਫਿਰ ਕਬੀਰ ਮੋਹੇ ਮਰਨਾ ਕਾ ਚਾਹੋ, ਹੁਣ ਤਾਂ ਆਪਣੇ ਆਪ ਸ਼ਬਦ ਆਪਣੇ ਇਕੱਠੇ ਆਉਂਦੇ ਹਨ। ਕਿਹਦੀ ਗੱਲ ਕਰਦੇ ਹੋ, ਕਿਹੜੀ ਤੁਸੀਂ ਠੰਡ ਦੀ ਗੱਲ ਕਰਦੇ ਹਾਂ, ਸਾਡੇ ਘਰਾਂ 'ਤੇ ਕੋਈ, ਸਾਡੀਆਂ ਪੱਗਾਂ 'ਤੇ ਕੋਈ ਹੱਥ ਪਾ ਜੇ ਤਾਂ ਠੰਡ ਦੀ ਗੱਲ, ਕਿਹੜੀ ਠੰਡ ਦੀ ਗੱਲ ਹੈ ਕਿ ਬਾਬਾ ਜੀ ਤੁਸੀਂ ਪ੍ਰਚਾਰ ਬੜਾ ਔਖਾ ਕਰਦੇ ਜੇ, ਤੁਸੀਂ ਤਾਂ ਚਲੋ ਗੁਰਬਾਣੀ ਕੀਰਤਨ ਕਰਨਾ ਹੈ, ਕੀਰਤਨ ਕਰਕੇ ਜਾਓ, ਕਿਉਂ ਕੀਰਤਨ ਕਰਕੇ ਜਾਈਏ ਭਾਈ, ਜੇ ਪ੍ਰਚਾਰਕ ਨਹੀਂ ਬੋਲਣਗੇ ਤਾਂ ਫਿਰ ਹੋਰ ਕੌਣ ਬੋਲੇਗਾ। ਥੋੜ੍ਹੇ ਦਿਨ ਪਹਿਲਾਂ ਇੱਥੇ ਕੀਰਤਨ ਕਰਨ ਗਏ ਨੋਟਿੰਗਮ ਦੇ ਵਿੱਚ, ਉਦੋਂ ਵਿੱਚ ਸੰਗਤ ਨੇ ਬੜਾ ਪਿਆਰ ਕੀਤਾ, ਵਿੱਚ ਦੋ ਕੁ ਖੜੇ ਹੋ ਕੇ ਆ ਗਏ ਕਿ ਬਾਬਾ ਜੀ ਇਹ ਸਮਾਂ ਨਹੀਂ ਸੀ ਇਹ ਗੱਲ ਕਰਨ ਦਾ, ਇਹ ਕੋਈ ਪ੍ਰਚਾਰ ਕਰਨ ਦਾ, ਇਹ ਗੱਲ ਦਾ। ਜੇ ਤੁਹਾਨੂੰ ਇਹ ਕੋਈ ਵੱਖਰੀ, ਤੁਸੀਂ ਸਿਆਸਤ ਵਾਲੀ ਗੱਲ ਕਰਨੀ ਹੈ ਤੇ ਤੁਹਾਨੂੰ ਕੋਈ ਵੱਖਰੀ ਕਾਨਫਰੰਸ ਦੇ ਦਿੰਦੇ ਹਾਂ। ਮੈਂ ਕਿਹਾ ਸੀ ਦੇ ਦਿਓ ਮੈਨੂੰ ਇਕੱਠੇ ਬਿਠਾ ਲਓ, ਜਿਹੜੇ ਜਿਹੜੇ ਤੁਹਾਡੇ ਕਾਮਰੇਡ ਹੈਗੇ ਹਨ, ਤੁਸੀਂ ਉੱਥੇ ਉਹ ਇਕੱਠੇ ਬਹਿ ਜਾਓ ਤੇ ਆਪਾਂ ਵੀ ਇਕੱਠੇ ਬੈਠ ਜਾਂਦੇ ਹਾਂ, ਫਿਰ ਗੱਲਬਾਤ ਕਰ ਲੈਂਦੇ ਹਾਂ। ਤੁਸੀਂ ਕਾਮਰੇਡਾਂ ਨੇ ਜਿੰਨਾ ਕੁਝ ਸਾਨੂੰ ਢਾਹ ਲਾਈ ਹੈ ਨਾ, ਉਹਨਾਂ ਕਿਸੇ ਨੇ ਢਾਹ ਨਹੀਂ ਲਾਈ। ਸੋ ਮੈਨੂੰ ਕੋਈ ਫਰਕ ਨਹੀਂ ਪੈਂਦਾ ਕਿ ਕੋਈ ਮੈਨੂੰ ਕਹੇ ਕਿ ਭਾਈ ਤੂੰ ਇਹ ਗੱਲ ਨਾ ਕਰ। ਅਸੀਂ ਮਹਾਰਾਜ ਦੇ ਕੁੱਕਰ ਹਾਂ ਤੇ ਉਹ ਕੁੱਤੇ ਹਾਂ, ਜਿਹੜਾ ਕੁੱਤੇ ਦਾ ਕੰਮ ਭੌਂਕਣਾ ਸੀ ਭੌਂਕੀ ਜਾਣਾ ਹੈ। ਆਪ ਜੀ ਸੁਣੋ, ਮਾਲਕ ਹੋ ਨਾ ਸੁਣੋ, ਅਸੀਂ ਆਪਣੇ ਕਰਮ ਕਰੀ ਜਾਣੇ ਹਨ। ਮਹਾਰਾਜ ਸਾਡੇ ਤੇ ਆਪ ਸੰਗਤ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੀ ਅਰਦਾਸ ਕਰਿਓ ਜਦੋਂ ਵੀ ਤੁਸੀਂ ਕੋਈ ਕਾਰਜ ਲਈ ਉੱਠਦੇ ਜਿੰਨਾ ਮਹਾਰਾਜ ਤੁਹਾਡੀ ਕਿਰਪਾ ਕਰਦਾ ਹਾਂ ਤੇ ਤੁਹਾਨੂੰ ਬੜੀਆਂ ਬਿਰਨ ਆਉਂਦੇ ਹਨ। ਜਦੋਂ ਤੁਸੀਂ ਆਪਣੇ ਤੇ ਸੋਚਦੇ ਹੋ ਕਿ ਮੈਂ ਕਰ ਰਿਹਾ ਹਾਂ, ਫਿਰ ਆਉਂਦੇ ਹਨ। ਜਦੋਂ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਚੱਲਦੇ ਹੋ ਨਾ, ਜਾਮ ਗੁਰੂ ਵਾਲਾ ਦੀ ਖੇਡ ਬਣਦੀ ਹੈ, ਫਿਰ ਕੋਈ ਦਿੱਕਤ ਨਹੀਂ ਹੈ। ਆਪ ਸੰਗਤ ਹੋ, ਵਿੱਚ ਸੰਗਤ ਹਰ ਪਰ ਵਸਿਆ ਜੀ ਵਾਲੀ ਗੱਲ ਹੈ। ਜਦੋਂ ਆਪ ਜੀ ਅਰਦਾਸ ਕਰ ਦਿੱਤੀ ਸਾਡੇ ਲਈ, ਤੇ ਸਾਨੂੰ ਪਤਾ ਹੈ ਸੰਗਤ ਮਹਾਰਾਜ ਦੀ ਸਿੱਧੀ ਗੱਲਬਾਤ ਹੈ, ਸੰਗਤ ਨਾਲ ਸਿੱਧੀ ਗੱਲਬਾਤ ਹੈ। ਜਿਵੇਂ ਇੱਕ ਦੀ ਕਹਿ ਦੀ ਇਹ ਨਹੀਂ, ਇਹ ਆਪ ਸਤਸੰਗਤ ਬੈਠੇ ਹੋ, ਇਹਨਾਂ ਦੀ ਗੱਲਬਾਤ ਹੈ। ਸਾਡੀ ਅਰਦਾਸ ਜ਼ਰੂਰ ਕਰਿਓ, ਆਓ ਜੋ ਤੋਂ ਪ੍ਰੇਮ ਖੇਲਣ ਕਾ ਚਾਹੋ, ਸਿਰ ਤਰ ਤਲੀ ਗਲੀ ਮੇਰੀ ਆਓ, ਇੱਕ ਮਾਰਗ ਪੈਰ ਤਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਆਓ ਜੋ ਤੂੰ ਪ੍ਰੇਮ ਖੇਲਣ ਕਾ ਚਾਹੋ, ਜੋ ਤੂੰ ਪ੍ਰੇਮ ਖੇਲਣ ਕਾ ਚਾਹੋ, ਜੋ ਤੂੰ ਪ੍ਰੇਮ ਖੇਲਣ ਕਾ ਚਾਹੋ, ਜੋ ਤੂੰ ਪ੍ਰੇਮ ਖੇਲਣ
कौन है ਕੀਰਤਨ ਦੀ ਹਾਜ਼ਰੀ ਲਵਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।